जो डेथ होंगी है ना दिन लाइव होंगे माफ़ी मांगता है पहला क्यों नहीं फिर माफ़ी मांगनी पहला क्यों नहीं मंगी अभी एक टैग ला देना गुरप्रीत तुम कहते मेरे को सबूत है जिस तरह की गदारी गदार शब्द वरत्या गया कारण की है अज का जो विजन की विजन ये अमरगढ़ सीट जो सरदार सुरजीत सिंह मान जिता चाहता से ठीक तुम जो सतपाई नाम है हरजीत गिल किसान अंदोलन गुरप्रीत कोटली वालों अहम रोल अदा किया गया उत्थे ही दीप सिद्धू लैके गुरप्रीत कोटली ते कुछ सवाल भी लोगों वालों चुके गए ने गुरप्रीत कोटली प्रचार कर रहे सी ते विचे असी इन्हां नूं फड़ लिया सी कि चल सानू अज टाइम दिओ गुरप्रीत किवें देखदे हो पहला तो जो अज दीप सिंह का जो एक्सीडेंट होया क्योंकि के एम पी रोड के उत्ते एक्सीडेंट होना जिहड़ा हैगा बहुत घट चांस होंगे क्योंकि के एम पी रोड बड़े खुले बनाए गए सच जरा आप कुंडली मानसर पड़दा रोड से जो पता लगता तो उत्ते थोड़ा शक के घिरे जा कारण है कि एक रोड एक्सीडेंट के जो भी दुर्घटना की मौत होंगी तो हमेशा वो कैदा बनती है तो खास करके जो पंजाब का कोई नौजवान जरा सिर कढ़ना हो जरा लोग जी गल के गौर ना सुन रहे हैं वो उत्ते जो हो तो मैं लगता कि उस चीज़ जाँच होनी चाहिए तो जाँच भी जी है निरपक्ष होनी चाहिए है यही कि भी आप कहे जाँच होनी चाहिए तो उस बाद पाँच सात दिन बाद लोग भुल जाते हैं बथेरिया पहला भी जाँचा कितने पहुँचा खास करके मीडिया भी उन्होंने नहीं हाईलाइट रहा केस कोई जिन्ना चर वह संस्कार नहीं होंगे जो बाद एक दो दिन बाद भोग तो बाद मीडिया भी भुल जाता दिन गुरप्रीत कोटली जो डेथ होंगी है ना दिन लाइव होंगे माफ़ी मांगता है पहला क्यों नहीं फिर माफ़ी मांगनी पहला क्यों नहीं मंगी अभी माफ़ी यार ये होंगे भी बंदा जो जाऊँगा जाऊँगा तो अपने लख झगड़े हो सकते ठीक है वो जो जाऊँगा तो आप कर भी सकते हैं हम जो चला ही गया इस दुनिया में चला गया वह कहते बैर ठीक है चाहद्या होंगे जो भी बंद ने बाकी कोई एडा नहीं गा वो सिंपल है भी ना तो दीप सिद्धू ने कहीं मेरे बारे जोड़ा है कोई गल की है तो ना मैं कहीं जो गल की है कारण वो की है भी आप कहे मौके से रिपोर्टिंग करने अपना फर्ज आ कि कई बार किसी पक्ष हो जाए कई बार किसी बोझ हो जाती है कहीं तो हो जाएगा नहीं ठीक मानते जी स्थिति बन गई सोच वे लाल किले की स्थिति बन गई जी सी आप टाइम के जो गल् कही तो टाइम दिखाई थाने सारी उम्र थोड़ी है हम लोग इतने रोज रोज बदली जाते हैं नहीं गुरप्रीत कोटली लगता है भी वह जो दीप सिद्धू बारे बोलिया नहीं बोलना चाहिए सी लाइव होकर उस वे हूँ तो वो चीज़ा का रणजीत तौके नहीं पाता जो तो बंदा ही नहीं रहा ठीक है ना हूँ तो आपको यह भी चलो उन्होंने जी उस बाद चंगी गल् उन्होंने जरूर याद किया जाना चाहिए खास करके उन्हें जिस तरह अंत वाले स्पीच भी किया एक हाथ झाड़ू फड़े वे एक हाथ तलवार फड़ी भी है सानू गुलाम मानसिकता त्यागनी चाहिए है सानू याद सोच बोलनी चाहिए है सानू जिहड़ा हैगा हुण इह देखना चाहिए भी दीप सिद्धू नूं मारिया की नहीं जां उह कुदरती मरिया जां उहदा कतल किया गया उहदे उत्ते इनवैसटीगेशन होनी चाहिए है पुराने गल्लां नूं उत्त पुराने ने की किया कि टाइम च वह गल्लां नहीं होंदियां अपने कोई सारी उम्र कोई बंदा यार भी रहिंदा हुंदा सारी उम्र तो आप घर भी नहीं रहिंदे हुण तां जे मान लो तेरे घरां वाली भी तेरे नाल 50 वारी रोज़ 10 वारी लड़दी होनी है तू कहेगा मैनूं उदों ऐ कहा सीगा उहदी फड़न वाली गल्ल एक टैग ला देना गुरप्रीत तुसीं कहिंदे सी मेरे कोल सबूत है जिस तरह की गदारी गदार शब्द वरत्या गया जिहड़ियां चीज़ां ही नहीं हुण कहानी खत्म है जदों बंदे नाल जिहड़ियां हुंदियां चीज़ां चलदियां हुण सानूं अग्गे उह चीज़ां तों वधना चाहीदा सानूं इह देखना चाहीदा वी ਉਹਦੀ ਮੌਤ ਦਾ ਕਾਰਨ ਕੀ ਹੋ ਸਕਦਾ ਕਿਹਨੂੰ ਫਾਇਦਾ ਕੀ ਲੱਗਦਾ ਹੈ ਸਾਜ਼ਿਸ਼ ਹੈ ਕਿ ਕੁਦਰਤੀ ਲੱਗਦਾ ਕੀ ਲੱਗਦਾ ਸਾਜ਼ਿਸ਼ ਵੀ ਦੀ ਬੋ ਆ ਸਕਦੀ ਹੈ ਦੇਖੋ ਬਾਕੀ ਉਹਦੇ ਨਾਲ ਦੇ ਦੱਸ ਸਕਦੇ ਆ ਜਿਹੜੇ ਉਹਦੇ ਨਾਲ ਆਪਾਂ ਗੱਲ ਕਰਕੇ ਜਿਹੜੇ ਉਹਨੂੰ ਜਾਣਦੇ ਸੀਗੇ ਜਾਂ ਉਹਨੂੰ ਆਪਾਂ ਗੱਲ ਕਰਕੇ ਜਿਹੜੇ ਉਹ ਟਾਈਮ ਦੇ ਵਿੱਚ ਮੌਜੂਦ ਸੀਗੇ ਉਹਨਾਂ ਦਾ ਪਰਿਵਾਰ ਕੀ ਸੋਚਦਾ ਆਪ ਇੱਧਰ ਖੱਬੇ ਮੁੜਨਾ ਕਿ ਮੜੇ ਕਰ ਕੋਈ ਚਲੀ ਜਾਂਦੇ ਨੇ ਚਲੀ ਇੱਧਰ ਕਰ ਲਾ ਬਸ ਖੱਬੇ ਨੂੰ ਮੁੜਨਾ ਖੱਬੇ ਉਹ ਦੇ ਰਿਹਾ ਉਹਨੂੰ ਇੰਡੀਕੇਸ਼ਨ ਦੇ मैं जो टैग लाया गया गदार का गुरप्रीत कोटली कहना मेरे को सबूत है मैं पेश कर सकता वो गदार का टैग ला उन्होंने ठीक समझते जी बी यार मैं तुम पहले भी कहा भी जोड़े बंदे जाते रौले होंगे ठीक है उस तो बाद मरे तो बाद चंगाइया ही मेरे हिसाब से तुम्हें याद करना चाहिए
ਠੀਕ ਹੈ ਉਹਦੇ ਮਾੜੇ ਗੁਣ ਹਰੇਕ ਹੁੰਦੇ ਆ ਕਈ ਵਾਰੀ ਟਾਈਮ ਬੰਦੇ ਦੀ ਸਥਿਤੀ ਇਹੋ ਜਿਹੀ ਬਣ ਜਾਂਦੀ ਹੈ ਵੀ ਬੰਦਾ ਚਾਹ ਕੇ ਵੀ ਨਹੀਂ ਨਿਕਲਦਾ ਅੱਜ ਦੀ ਘੜੀ ਹੈ ਕਿ ਉਹਦੀ ਮੌਤ ਦਾ ਕਾਰਨ ਕੀ ਹੈ ਉਹਦਾ ਅੱਜ ਦਾ ਜਿਹੜਾ ਵਿਜ਼ਨ ਕੀ ਸੀਗਾ ਉਹਦਾ ਵਿਜ਼ਨ ਇਹ ਸੀਗਾ ਉਹ ਅਮਰਗੜ੍ਹ ਸੀਟ ਜਿਹੜਾ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਜਿਤਾਉਣਾ ਚਾਹੁੰਦਾ ਸੀ ਠੀਕ ਹੈ ਉਹਦੇ ਵਾਸਤੇ ਮਤਲਬ ਦੁਬਾਰਾ ਵੀ ਹੁਣ ਵੀ ਉਹ ਪੰਜਾਬ ਇਸ ਕਰਕੇ ਆ ਰਿਹਾ ਸੀ ਕਿ ਆਪਾਂ ਜਿਹੜਾ ਹੈਗਾ ਆਪਾਂ ਕਹੀਏ ਸਿਮਰਜੀਤ ਸਿੰਘ ਮਾਨ ਨੂੰ ਜਿਹੜਾ ਉੱਥੇ ਜਿਤਾਇਆ ਜਾਂਦਾ ਸੋ ਲੋਕਾਂ ਨੂੰ ਚਾਹੀਦਾ ਕਿ ਉਹਦੀਆਂ ਗੱਲਾਂ 'ਤੇ ਬੂਰ ਪਾਉਣ ਠੀਕ ਹੈ ਜੇ ਅੱਜ ਆਪਾਂ ਨੂੰ ਚਾਹੀਦਾ ਜੇ ਜਿਹੜੇ ਵੀ ਅੱਜ ਦੀ ਖਿੱਤ ਨੂੰ ਪਿਆਰ ਕਰਦੇ ਉਹ ਆਉਣ ਸਰਦਾਰ ਸਿਮਰਜੀਤ ਸਿੰਘ ਮਾਨ ਦੀ ਸਪੋਰਟ ਕਰਨ ਉੱਥੇ ਠੀਕ ਹੈ ਉਹਨੇ ਕਿਹਾ ਸੀਗਾ ਕਿ ਅੰਤ 'ਤੇ ਵੀ ਭਾਈ ਜਿਹੜਾ ਝਾੜੂ ਵਾਲੀ ਮਾਨਸਿਕਤਾ ਉਹ ਛੱਡ ਦੇਣੀ ਚਾਹੀਦੀ ਹੈ ਸਾਨੂੰ ਗੁਲਾਮ ਛੱਡ ਦੇਣਾ ਚਾਹੀਦਾ ਸਾਨੂੰ ਆਹ ਸੋਚ ਚਾਹੀਦੀ ਹੈ ਹੁਣ ਸਾਡੇ ਲੋਕਾਂ ਨੂੰ ਚਾਹੀਦਾ ਕਿ ਆਪਾਂ ਨੂੰ ਜਿਹੜਾ ਹੈਗਾ ਜੇ ਦੀਪ ਨੂੰ ਆਪਾਂ ਸੱਚੀ ਮੁੱਚੀ ਪਿਆਰ ਕਰਦੇ ਹਾਂ ਜਿਹੜੇ ਉਹਦੇ ਬਹੁਤ ਵੈਲ ਵਿਸ਼ਰ ਬਣ ਕਹਿੰਦੇ ਆ ਕਿ ਸਾਡੇ ਵਾਸਤੇ ਕੋਈ ਹੀਰੋ ਸੀਗਾ ਉਹਨਾਂ ਨੂੰ ਜਿਹੜਾ ਹੈਗਾ ਉਹਦੀਆਂ ਗੱਲਾਂ 'ਤੇ ਪੂਰ ਪਾਉਣਾ ਚਾਹੀਦਾ ਉਹਨੂੰ ਖਾਸ ਕਰਕੇ ਆਮ ਆਦਮੀ ਅਤੇ ਬੀਜੇਪੀ ਦੇ ਵਿਰੁੱਧ ਸੀਗਾ ਕਦੇ ਮੁਲਾਕਾਤ ਹੋਈ ਬਈ ਕਿਸਾਨ ਅੰਦੋਲਨ ਦੇ ਦੌਰਾਨ ਜਦੋਂ ਕਵਰੇਜ ਕਰਦੇ ਹਾਂ ਉਹ ਤਾਂ ਮਿਲਦੇ ਰਹਿੰਦੇ ਸੀ ਕਹਿੰਦੇ ਕੀ ਉਹ ਤਾਂ ਆਪਾਂ ਨੂੰ ਵੀ ਪਤਾ ਕਿਉਂਕਿ ਇੱਕੋ ਥਾਂ 'ਤੇ ਰਹਿਣਾ ਸਰ ਜਿਹੜੇ ਮਿਲਣਾ ਹੋਣ ਵੀ ਲਾਸਟ ਵਾਰੀ ਸਾਡੀ ਮੁਲਾਕਾਤ ਆ ਜਿਹੜੀ ਇੱਥੇ ਮਿਲੇ ਆਪਾਂ ਗੱਲ ਕਰਕੇ ਬੰਦੀ ਸਿੰਘਾਂ ਦੀ ਰਿਹਾਈ ਵੇਲੇ ਜਦੋਂ ਆਪ 'ਤੇ ਮੰਨ ਲਓ ਬਸ ਆਇਆ ਵੀ ਹੈਲੋ ਹਾਏ ਅੱਖਾਂ ਦੀ ਮਿਲਣੀ ਜਾਂ ਆਪਾਂ ਕਹੀਏ ਜਿਵੇਂ ਨੋਰਮਲ ਸੋਸ਼ਲ ਮੀਡੀਆ 'ਤੇ ਇੱਕ ਟੀਮ ਸੀ ਜਿਹੜੀ ਦੀਪ ਸਿੱਧੂ ਦੀ ਲਗਾਤਾਰ ਟਾਰਗੇਟ ਕਰਦੀ ਸੀ ਗੁਰਪ੍ਰੀਤ ਕੋਟਲੀ ਨੂੰ ਹੈ ਨਾ ਅਤੇ ਗੁਰਪ੍ਰੀਤ ਕੋਟਲੀ ਨੂੰ ਟਾਰਗੇਟ ਕੀਤਾ ਜਾਂਦਾ ਸੀ ਉਹ ਟੀਮ ਦੇ ਵੱਲੋਂ ਪਹੁੰਚ ਕੀਤੀ ਕਿਸੇ ਨੇ ਤੁਹਾਡੇ ਤੱਕ ਰਾਬਤਾ ਕਿਸੇ ਨੇ ਆਖਿਆ ਵੀ ਗੱਲਬਾਤ ਕਰ ਲਈ ਚਾਹੁੰਦਾ ਸੀਗਾ ਉਹ ਆਏ ਆ ਕਈ ਵਾਰੀ ਉਹਨਾਂ ਨੇ ਕੀਤਾ ਕੁਤਾ ਯਾਰ ਮੇਰੀ ਗੱਲ ਸੁਣ ਸਾਡੇ ਕੋਲ ਹੁਣ ਤਾਂ ਕਿਉਂਕਿ ਮੈਂ ਇਲੈਕਸ਼ਨ ਲੜ ਰਿਹਾ ਇਲੈਕਸ਼ਨ 'ਚ ਤਾਂ ਤੇਰੇ ਸਾਹਮਣੇ ਆਪਾਂ ਮੈਂ ਤੈਨੂੰ ਕਿਹਾ ਵੀ ਭਾਈ ਇੰਟਰਵਿਊ ਕਰਨੇ ਦਾ ਗੱਡੀ ਜੀ ਕਰ ਲਾ ਯਾਰ ਜਿਹਦੀ ਜਿਹਦੀ ਕਾਰਨ ਆ ਕਿਉਂਕਿ ਦਿਨ ਤਾਂ ਇੱਕ ਰਹਿ ਗਿਆ ਭਾਈ ਹੈਨਾ ਮੇਰਾ ਵੀ ਜੀ ਕਰਦਾ ਸੀ ਅੱਜ ਮੈਂ ਚੋਣ ਮੈਂ ਰੋਕਾਂ ਮੇਰਾ ਜੀ ਨਹੀਂ ਕਰਦਾ ਸੀਗਾ ਵੀ ਚੱਲ ਪਰ ਮੈਂ ਸੋਚਦਾ ਕਿਉਂਕਿ ਮਰਿਆਣਾ ਮਰਿਆ ਨਹੀਂ ਜਾ ਸਕਦਾ ਠੀਕ ਘਰੇ ਵੀ ਆਪਾਂ ਜੇਕਰ ਪਿਓ ਮਰ ਜਾਂਦਾ ਪੁੱਤਾਂ ਨੂੰ ਜਿਹੜੀ ਇੱਕ ਜ਼ਿੰਮੇਵਾਰੀ ਸਾਂਭਣੀ ਪੈਂਦੀ ਹੈ ਮੈਂ ਕੌਣ ਕੰਮ ਛੱਡਦਾ ਮੇਨ ਮੁੱਦਾ ਹੈ ਕਿ ਸਾਨੂੰ ਉਹਦੀ ਸੋਚ ਨੂੰ ਬਚਾਉਣਾ ਚਾਹੀਦਾ ਖਾਸ ਕਰਕੇ ਮੇਰੇ ਹਿਸਾਬ ਨਾਲ ਪੰਜਾਬ ਦੇ ਲੋਕਾਂ ਨੂੰ ਇਹਨਾਂ ਪਾਰਟੀਆਂ ਦੇ ਸਪੋਰਟ ਨਹੀਂ ਕਰਨੀ ਚਾਹੀਦੀ ਜਿਨ੍ਹਾਂ ਦਾ ਦੀਪ ਸਿੱਧੂ ਮੁਖਾਬਲਤ ਕਰਦਾ ਸੀਗਾ ਜਿਹੜਾ ਕਹਿੰਦਾ ਸੀਗਾ ਕਿ ਹਾਂ ਇਹ ਸਾਨੂੰ ਜਿਹੜਾ ਹੈ ਇੰਨਾ ਦਿੱਲੀ ਦੀ ਸੈਂਟਰ ਆ ਤੋਂ ਚੱਲਣ ਵਾਲੀਆਂ ਲੀਡਰਸ਼ਿਪ ਉਹ ਸਾਨੂੰ ਖਾ ਜਾਣ ਉਹਨਾਂ ਨੂੰ ਜਿਹੜਾ ਹੈਗਾ ਚਾਹੀਦਾ ਸਾਡੇ ਲੋਕਾਂ ਨੂੰ ਵੀ ਉਹਨਾਂ ਦੇ ਨਾਲ ਨਾ ਜਾਣ ਅੱਜ ਪੰਜਾਬ ਦੇ ਲੋਕ ਪਾਗਲ ਹੋਏ ਪਏ ਆ ਵੀ ਹਾਂ ਅਸੀਂ ਤਾਂ ਝਾੜੂ ਨਾਲ ਆ ਜੀ ਜਿਵੇਂ ਪਹਿਲਾਂ ਮੋਦੀ ਭਗਤ ਸੀ ਅੱਜ ਕੱਲ੍ਹ ਝਾੜੂ ਵਾਲੇ ਭਗਤ ਹੁੰਦਾ ਵੀ ਜਿਹੜਾ ਹੈਗਾ ਪਿਛਲੇ ਲਾਉਣਾ ਬਹੁਤ ਔਖਾ ਹੁਣ ਮੈਨੂੰ ਆਇਆ ਹਰੇਕ ਕਹਿੰਦਾ ਪੰਜਾਬ ਨੂੰ ਇਕੱਲੇ ਝਾੜੂ ਨੇ ਤਾਂ ਲੁੱਟਿਆ ਮੈਂ ਗੱਲ ਕਰਦਾ ਸਿਆਸੀ ਪਾਰਟੀਆਂ ਤਾਂ ਰਾਜ ਤਾਂ ਦੂਜੀਆਂ ਹੀ ਕਰਦੀਆਂ ਨੇ ਪੰਜਾਬ ਦੀ ਗੱਲ ਕਰਕੇ ਆਪਾਂ ਸਟੇਟ ਦੀ ਗੱਲ ਕਰ ਲਈਏ ਇੱਥੇ ਤਾਂ ਦੂਜੀਆਂ ਪਾਰਟੀਆਂ ਇਕੱਲੀ ਝਾੜੂ ਦੀ ਗੱਲ ਕਿਉਂ ਕਰਦਾ ਫਿਰ ਗੁਰਪ੍ਰੀਤ ਕੋਟਲੀ ਨਹੀਂ ਮੈਂ ਤਾਂ ਜਿਹੜੇ ਉਹਦੇ ਲਾਸਟ ਦੇ ਸਪੀਚ ਦੇ ਹਿਸਾਬ ਨਾਲ ਕਿਉਂਕਿ ਆਪਾਂ ਇੰਟਰਵਿਊ ਜਿਹੜੀ ਕਰ ਰਹੇ ਹਾਂ ਤੀਜੀ ਕਰ ਰਹੇ ਹਾਂ ਤਾਂ ਉਹਦੀ ਲਾਸਟ ਸਪੀਚ ਦੇ ਹਿਸਾਬ ਨਾਲ ਕਰਦੇ ਹਾਂ ਜਿਹਨੇ ਜਿਹਨੂੰ ਕਿਹਾ ਤਾਂ ਆਪਾਂ ਕਰ ਦਿੰਦੇ ਹਾਂ ਦੂਜੀ ਗੱਲ ਆ ਝਾੜੂ ਸਾਡੇ ਲੋਕ ਤਾਂ ਹੀ ਤਾਂ ਔਖੇ ਕਹਿੰਦੇ ਆ ਕਿਉਂਕਿ ਕਾਲੀਆਂ ਨੇ ਤੇ ਚਿੱਟਾ ਵਿੱਚ 10 ਸਾਲ 5 ਸਾਲ ਹੋ ਗਏ ਕਾਂਗਰਸ ਵਿੱਚ ਹੀ ਜਾਂਦੀਆਂ ਹੁਣ ਗਾਂ ਕੁਛ ਦੀਂਦਾ ਨੇ ਉਹ ਝਾੜੂ ਵਾਲਿਆਂ ਨੂੰ ਹੁਣ ਝਾੜੂ ਵਾਲਿਆਂ ਦਾ ਜਿਹੜਾ ਜੋ ਚੱਲਦਾ ਉਹ ਸੈਂਟਰ ਤੋਂ ਚੱਲਦਾ ਹੁਣ ਭਗਵੰਤ ਮਾਨ ਭਗਵੰਤ ਮਾਨ ਨੂੰ ਉਹਨਾਂ ਨੇ ਪਹਿਲਾਂ 2 ਮਹੀਨੇ ਅਨਾਊਂਸ ਹੀ ਨਹੀਂ ਕੀਤਾ ਬਹੁਤ ਚਿਰ ਪਹਿਲਾਂ ਕਰ ਸਕਦੇ ਭਗਵੰਤ ਮਾਨ ਕਿਹੜਾ ਉਹ ਨਵਾਂ ਜੰਮਿਆ ਠੀਕ ਹੈ ਉਹਨਾਂ ਨੇ ਤਾਂ ਨਹੀਂ ਕੀਤਾ ਵੀ ਵੱਧ ਤੋਂ ਵੱਧ ਕੀ ਕਰ ਸਕਦਾ ਸਾਡੇ ਵਿਰੁੱਧ ਕੀ ਕਰੂ ਉਹਨੂੰ ਟੈਸਟ ਕੀਤਾ ਉਹਨਾਂ ਨੇ ਕਿਹਾ ਦੇਖਿਆ ਵੀ 2 ਮਹੀਨੇ ਨਾ ਅਨਾਊਂਸ ਕਰਕੇ ਕੀ ਹੈ ਵੀ ਭਗਵੰਤ ਮਾਨ ਵੱਧ ਤੋਂ ਵੱਧ ਕੀ ਅੰਦਰ ਬਹਿ ਕੇ ਰੋਲੂਗਾ ਠੀਕ ਹੈ ਰੌਲਾ ਨਾ ਪਾਊਗਾ ਬਸ ਵੱਧ ਤੋਂ ਵੱਧ ਸ਼ਾਂਤ ਹੋ ਜੂਗਾ ਉਹਨੇ ਭਗਵੰਤ ਨੇ ਪਹਿਲਾਂ ਨਹੀਂ ਰੈਲੀਆਂ ਕੀਤੀਆਂ ਜਿੰਨਾ ਚਿਰ ਨਹੀਂ ਅਨਾਊਂਸ ਕੀਤਾ ਇਦੋਂ ਵੱਧ ਤਾਂ ਨਹੀਂ ਹੁਣ ਕੇਜਰੀਵਾਲ ਉਹ ਜਿਹਾ ਬੰਦਾ ਚਾਹੁੰਦਾ ਜਿਹਦੀ ਕੋਈ ਰੀੜ ਹੀ ਨਾ ਹੋਵੇ ਜਿਹੜਾ ਦੇ ਬਰਾਬਰ ਬੋਲੇ ਹੀ ਨਾ ਠੀਕ ਹੈ ਹੁਣ ਕੀ ਆ ਇਹ ਭਗਵੰਤ ਨੂੰ ਵੀ ਮੋਟਰਾਂ 'ਚ ਚਲਾਉਣਾ ਅੱਜ ਇੱਥੋਂ ਦੇਖ ਲਓ ਤੁਸੀਂ ਇੱਥੇ ਜਿੰਨੇ MLA ਬਣਨਗੇ ਉਹਨਾਂ ਦੇ ਉੱਤੇ ਵੀ ਬੰਦੇ ਅਬਜ਼ਰਵਰ ਪੈਣਗੇ ਆਹ ਕਿੱਥੋਂ ਲਿਆਉਂਦੇ ਇਹਨਾਂ ਨੇ ਸਾਰੇ ਸਾਰੇ ਦੇਖਿਆ ਜਾਵੇ ਹੁਣ ਕਿਹੜੀ ਚੇਂਜ ਭਾਲਦੇ ਆ ਪੰਜਾਬ ਦੇ ਲੋਕ 34-35 MLA ਤਾਂ ਲਿਆ ਕੇ ਦੂਜੀਆਂ ਪਾਰਟੀਆਂ ਨੂੰ ਸਿੱਟੇ ਪਏ ਹਨ ਠੀਕ ਆ ਅਕਾਲੀਆਂ ਕਾਂਗਰਸੀਆਂ 'ਚੋਂ ਉਹ ਮਿੰਟੂ ਗੁਰੂਸਰੇ ਨੇ ਇੱਕ ਪਾਈ ਸੀਗੀ ਵੀ ਅੱਗੇ ਲੋਕ ਔਲੀ ਖਾਨ ਦੀ ਆਧਾਰ ਮੰਗਣੀ ਚੱਲੇ ਅੱਜ ਕੱਲ੍ਹ ਲੀਡਰ ਮੰਗੇ ਜਾ ਰਹੇ ਇੱਕ ਥਾਂ ਤੋਂ ਦੂਜੀ ਥਾਂ 'ਤੇ ਹਨ ਬਈ ਆਖਰੀ ਮੇਰਾ ਇਹੀ ਸਵਾਲ ਹੈ ਦੀਪ ਸਿੱਧੂ ਨੂੰ ਲੈ ਕੇ ਉਹ ਘਟਨਾ ਹੁੰਦੀ ਲਾਲ ਕਿਲੇ ਵਾਲੀ ਹੈ ਨਾ ਤੁਸੀਂ ਕਹਿੰਦੇ ਉਹਨੂੰ ਛੱਡ ਦਿਓ ਅੱਜ ਗੁਰਪ੍ਰੀਤ ਕੋਟਲੀ ਜਿਵੇਂ ਲੱਖੇ ਸਿਧਾਣੇ ਨੇ ਆਪਣਾ ਪ੍ਰਚਾਰ ਛੱਡਤਾ ਤੁਸੀਂ ਵੈਸੇ ਦੱਸਤਾ ਹੈ ਨਾ ਵੀ ਪ੍ਰਚਾਰ ਇੱਕ ਮਾਫ਼ੀ ਮੰਗ ਲੈਣੀ ਕਾਫੀ ਹੈ ਵੀ ਜਿਹੜਾ ਉਹ ਬੋਲਿਆ ਗਿਆ ਸ਼ਬਦ ਬੋਲੇ ਗਏ ਵਾਪਸ ਹੋ ਜਾਣਗੇ ਲੱਗਦਾ ਯਾਰ ਮੇਰੀ ਗੱਲ ਸੁਣ ਅਸੀਂ ਮੈਂ ਇੱਕ ਸਿੰਪਲ ਜਿਹੇ ਤੌਰ 'ਤੇ ਮੈਂ ਉਹਨੂੰ ਕਿਹਾ ਸਿੰਪਲ ਤੌਰ 'ਤੇ ਠੀਕ ਦਿਲੋਂ ਨਹੀਂ ਹਾਂ ਦਿਲੋਂ ਮਤਲਬ ਦਿਲੋਂ ਕਿਹਾ ਮਤਲਬ ਸਿੰਪਲ ਜਿਹੇ ਤੌਰ 'ਤੇ ਵੀ ਹਾਂ ਯਾਰ ਹੁਣ ਸਾਨੂੰ ਜਿਹੜਾ ਹੈਗਾ ਇੱਕ ਦੂਜੇ ਦੇ ਬੰਦੇ ਦੇ ਜਾਣ ਤੋਂ ਬਾਅਦ ਨਹੀਂ ਹੁੰਦਾ ਹੁੰਦਾ ਉਹਦੇ ਬਹੁਤ ਅੱਛੇ ਕੰਮ ਕੀਤੇ ਆ ਸਾਨੂੰ ਉਹ ਸੁਣਾਉਣੇ ਚਾਹੀਦੇ ਆ ਨਾ ਕਿ ਇਹ ਚੀਜ਼ਾਂ ਠੀਕ ਹੈ ਅਤੇ ਜਿਹੜਾ ਲੱਖੇ ਸਿਧਾਣੇ ਨੇ ਪ੍ਰਚਾਰ ਕੀਤਾ ਲੱਖਾ ਬਹੁਤ ਲੰਮੇ ਟਾਈਮ ਤੋਂ ਆ ਲੱਖੇ ਦੀਆਂ ਟੀਮਾਂ ਚੱਲਦੀਆਂ ਲੱਖਾ ਡੋਰ ਟੂ ਡੋਰ ਨਹੀਂ ਕਰਦਾ ਠੀਕ ਹੈ ਲੱਖੇ ਕੋਲ ਮੈਨੂੰ ਦੱਸ ਵੀ ਪੰਜਾਬ ਦਾ ਕਿਹੜਾ ਸਿੰਗਰ ਨਹੀਂ ਪਹੁੰਚਿਆ ਹੋਇਆ ਲੱਖੇ ਕੋਲ ਕਿਹੜਾ ਪੰਜਾਬ ਦਾ ਸਟਾਰ ਪ੍ਰਚਾਰਕ ਨਹੀਂ ਪਹੁੰਚਿਆ ਹੋਇਆ ਕੀ ਅੱਜ ਘਰੇ ਬਹਿ ਗਏ ਸਾਰੇ ਇਹ ਤੁਸੀਂ
नहीं उन्होंने शरदाजली एक मान के इस तरह का है भी यार हाँ वह बंद ने बहुत अच्छे काम किए हैं जे एक अद्धी गल है वो तो कई बार अणजाने भी होगी चलो आपू जो है छड़ देना चाहिए अज दुनिया तो जाने बाद अछांगा कायम रखना चाहिए तो जोड़ा आप गल करिए भी भाई एवें हूँ उ गल फलाना जी धमका जी फलाने की किया बुढ़िया ने लड़ाई होंगी इन्हें छड़ देना चाहिए हाँ उन्हें बहुत अच्छा किया पंजाब वास्ते चंगा किया इन्नी छोटी उम्र 36-37 साल की उम्र तुर जाना किसी का भी आवाज़ बनी अब तो आप पिंड रहने वाले हाँ अपन तो पता जे किसी साढ़े गुआढ़ी का भी किसी का नौजवान पुत जा वड़े तो चाहे असं बोलते ना होके ना तो भी उन्होंने घर जाने तो नहीं जाते सो सिंपल है सो साडा तो असी तो पेंडू मानसिकता वाले बंदे हैं ठीक है जे असी कि खुशी जागे जा ना जागे पर असी जोड़ा है किसी दुख के सुख के जरूर पहुंचे सो गुरप्रीत टाइम दिता धन्यवाद बड़ा तेरा कीमती टाइम से सो गुरप्रीत कोटली ने गलबात की है जो गिले शिकवे से दीप सिद्धू नाल गुरप्रीत कोटली का कहना है कि उन्होंने चले जाने वो गिले शिकवे भी उन्होंने नाल ही चले गए है सो इस तरह होर शख्सियत नाल तुहाडी गलबात करवाउंदे रहांगे दिओ इजाजत धन्यवाद।